ਮੈਨੂੰ ਬਹੁਤ ਅੱਛਾ ਲੱਗਿਆ ਸੀ ਬੀ ਇਨਫੋਟੈਕ ਵਿੱਚ ਆ ਕੇ, ਬਹੁਤ ਹੀ ਜ਼ਿਆਦਾ ਮਤਲਬ ਇਹਨਾਂ ਨੇ ਸਨਮਾਨ ਵਗੈਰਾ ਕੀਤਾ, ਬਹੁਤ ਅੱਛਾ ਲੱਗਿਆ, ਫਲਾਵਰਸ ਵਗੈਰਾ ਦਿੱਤੇ, ਬਹੁਤ ਅੱਛਾ ਲੱਗਿਆ। ਅਤੇ ਮੈਨੂੰ ਮਤਲਬ ਫ੍ਰੀ ਕੋਚਿੰਗ ਦਿੱਤੀ, ਮਤਲਬ ਫ੍ਰੀ ਕੋਚਿੰਗ ਮੈਨੂੰ ਇਹਨਾਂ ਨੇ ਕਿਹਾ ਕਿ ਅਸੀਂ ਦੇਵਾਂਗੇ। ਸੰਦੀਪ ਸਰ ਨਾਲ ਮਿਲ ਕੇ ਮੈਨੂੰ ਬਹੁਤ ਅੱਛਾ ਲੱਗਿਆ, ਬਹੁਤ ਹੀ ਜ਼ਿਆਦਾ ਮਤਲਬ ਅੱਛਾ ਲੱਗਿਆ ਮੈਨੂੰ। ਉਹ ਇਹਨਾਂ ਨੇ ਕਿਹਾ ਕਿ ਫ੍ਰੀ ਵਿੱਚ ਮੈਨੂੰ ਕੰਪਿਊਟਰ ਦੇ ਕੋਰਸਿਸ ਵਗੈਰਾ ਦਿਵਾਉਣਗੇ, ਅਤੇ ਮੈਨੂੰ ਬਹੁਤ ਅੱਛਾ ਲੱਗਿਆ ਇੱਥੇ ਆ ਕੇ। ਜਿਹੜੇ ਠੀਕ ਤਰੀਕੇ ਨਾਲ ਨਹੀਂ ਪੜ੍ਹਦੇ, ਜਿਨ੍ਹਾਂ ਦਾ ਮਤਲਬ ਪੜ੍ਹਾਈ 'ਚ ਮਨ ਨਹੀਂ ਲੱਗ ਰਿਹਾ, ਅਤੇ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਉਹ ਸਭ ਤੋਂ ਪਹਿਲੇ ਇੱਥੇ ਆਓ ਸੀ ਬੀ ਇਨਫੋਟੈਕ ਵਿੱਚ। ਬਹੁਤ ਹੀ ਅੱਛਾ ਹੈ, ਮਤਲਬ ਕੰਪਿਊਟਰ ਸਿਖਾਉਂਦੇ ਨੇ, ਮਤਲਬ ਇਹਨਾਂ ਕੋਲ ਆ ਕੇ ਮਤਲਬ ਬਹੁਤ ਅੱਛਾ ਲੱਗਦਾ ਹੈ, ਬੱਚਾ ਮਤਲਬ ਟ੍ਰੇਨਡ ਹੋ ਕੇ ਜਾਂਦਾ ਹੈ। ਅਤੇ ਮੈਂ ਸਾਰੇ ਬੱਚਿਆਂ ਨੂੰ ਇਹੀ ਬੇਨਤੀ ਕਰਾਂਗਾ, ਜਿਨ੍ਹਾਂ ਦਾ ਪੜ੍ਹਾਈ ਵਿੱਚ ਨਹੀਂ ਮਨ ਲੱਗਦਾ, ਜਿਨ੍ਹਾਂ ਨੂੰ ਮਤਲਬ ਥੋੜ੍ਹਾ ਇੰਟੈਲੀਜੈਂਟ ਨਹੀਂ ਹੈ ਬੱਚੇ, ਉਹ ਇੱਥੇ ਆਉਣ। तुम्हें दिल की भू जानी पड़ेगी, तुम्हें दिल की भू जानी पड़ेगी। कभी दिल किसी से लगा कर तो देखो, तुम्हारे ख्यालों की दुनिया यही है, तुम्हारे ख्यालों की दुनिया यही है। जरा मेरी बाहों में आकर तो देखो। थैंक यू। मैनू सब तो पहले जदों मैं जांदा सी शो च, जदों मतलब साडा मतलब असी जो रेगुलर शो किया मुंबई च, जो असी गए ट्रेन का मतलब 36 घंटे का सफ़र वेख के भी मैं डर गया ही कि बहुत ज़्यादा सफ़र है। तो जदों मेरा ਜਿਹੜੇ ਮਤਲਬ ਨੇਹਾ ਮੈਮ ਵਾਲੇ ਜਿਹੜਾ ਆਡੀਸ਼ਨ ਸੀ, ਉਸ ਤੋਂ ਪਹਿਲੇ ਜੋ 6 ਆਡੀਸ਼ਨ ਉਹਨਾਂ ਨੇ ਕੀਤੇ ਸੀ, ਉਹ ਆਡੀਸ਼ਨ ਕਰਨ ਤੋਂ ਪਹਿਲੇ ਮੈਂ ਬਹੁਤ ਜ਼ਿਆਦਾ ਡਰਿਆ ਹੋਇਆ ਸੀ ਕਿ ਮੈਂ ਚਾਂਸ ਲੈ ਕੇ ਆਇਆ ਸੀਗਾ ਇੱਥੇ, ਅਤੇ ਅੱਜ ਮੈਂ ਇੱਕ ਇੱਕ ਸਟੈਪ ਵੱਧਦਾ ਰਿਹਾ, ਅਤੇ ਮੈਂ ਕੋਈ ਪੁਜੀਸ਼ਨ ਲੈ ਕੇ ਆਇਆ ਸੁਪਰ ਸਟਾਰ ਸਿੰਗਰ ਤੋਂ। ਮੈਂ ਇਹੀ ਕਹਿਣਾ ਚਾਹਾਂਗੀ ਕਿ ਆਰੀਅਨ ਨੇ ਇੱਕ ਬਹੁਤ ਹੀ ਵੱਡੇ ਪਲੇਟਫਾਰਮ 'ਤੇ ਜਾ ਕੇ ਗੁਰਦਾਸਪੁਰ ਡਿਸਟ੍ਰਿਕਟ ਨੂੰ ਰੀਪ੍ਰਜੈਂਟ ਕੀਤਾ ਆ। ਇਹ ਸਿਰਫ ਸਾਡੇ ਲਈ ਨਹੀਂ ਬਲਕਿ ਪੂਰੇ ਗੁਰਦਾਸਪੁਰ ਵਾਸੀਆਂ ਲਈ ਇੱਕ ਬਹੁਤ ਹੀ ਵੱਡੀ ਗੱਲ ਹੈ। ਜਿਹੜੇ ਬੱਚੇ ਆਪਣੇ ਅੰਦਰ ਕੋਈ ਨਾ ਕੋਈ ਟੈਲੈਂਟ ਰੱਖਦੇ ਆ, ਬਟ ਉਹਨਾਂ ਦੇ ਪੇਰੈਂਟਸ ਨਹੀਂ ਸਪੋਰਟ ਕਰਦੇ, ਪੇਰੈਂਟਸ ਇਹੀ ਪ੍ਰੈਸ਼ਰ ਦਿੰਦੇ ਆ ਕਿ ਨਹੀਂ ਤੁਸੀਂ ਪੜ੍ਹੋ ਹੀ ਪੜ੍ਹੋ, ਪੜ੍ਹ ਕੇ ਅੱਗੇ ਕੋਈ ਜੋਬ ਲਵੋ। ਐਂ ਨਹੀਂ ਮੈਂ ਕਹਿੰਦੀ ਕਿ ਪੜ੍ਹਾਈ ਜ਼ਰੂਰੀ ਨਹੀਂ ਹੈ, ਪੜ੍ਹਾਈ ਬਹੁਤ ਜ਼ਿਆਦਾ ਜ਼ਰੂਰੀ ਹੈ, ਲੇਕਿਨ ਅੱਜ ਦੇ ਟਾਈਮ ਦੇ ਵਿੱਚ ਅਗਰ ਤੁਹਾਡੇ ਬੱਚਿਆਂ ਦੇ ਵਿੱਚ ਟੈਲੈਂਟ ਹੈਗਾ ਆ, ਤੁਹਾਨੂੰ ਉਸ ਚੀਜ਼ ਨੂੰ ਸਪੋਰਟ ਕਰਨਾ ਚਾਹੀਦਾ ਆ, ਆਪਣੇ ਬੱਚਿਆਂ ਨੂੰ ਅੱਗੇ ਵਧੀਆ ਤੋਂ ਵਧੀਆ ਪਲੇਟਫਾਰਮ ਦੇ ਵਿੱਚ ਲੈ ਕੇ ਜਾਣਾ ਚਾਹੀਦਾ, ਤਾਂ ਕਿ ਉਹ ਵੀ ਆਰੀਅਨ ਵਾਂਗੂ ਤੁਹਾਡਾ ਐਂਡ ਪੂਰੇ ਆਪਣੇ ਗੁਰਦਾਸਪੁਰ ਦਾ ਜਿਹੜਾ ਨਾਮ ਆ ਉਹ ਰੋਸ਼ਨ ਕਰ ਸਕਣ। ਜੇ ਆਪਾਂ ਆਰੀਅਨ ਨੂੰ ਬੋਲਿਆ, ਅਗਰ ਉਹਨਾਂ ਨੂੰ ਹੁਣ ਹੀ ਅੱਗੇ ਫਿਊਚਰ ਦੇ ਵਿੱਚ ਜਾ ਕੇ ਕੋਈ ਵੀ ਕੰਪਿਊਟਰ ਦਾ ਕੋਰਸ ਕਰਨਾ ਆ, ਜਾਂ ਕੋਈ ਕੰਪਿਊਟਰ ਦੇ ਰਿਲੇਟਿਡ ਕੋਈ ਨੌਲੇਜ ਲੈਣੀ ਆ, ਕੋਈ ਕੋਡਿੰਗ ਦੇ ਰਿਲੇਟਿਡ ਕੋਈ ਕੋਰਸ ਕਰਨਾ, ਜਾਂ ਕੋਈ ਕੋਡਿੰਗ ਦੀ ਨੌਲੇਜ ਲੈਣੀ ਆ, ਉਹ ਸਾਡੇ ਕੋਲ ਆ ਸਕਦੀ ਹੈ। ਉਹਨਾਂ ਨੂੰ ਬਿਲਕੁਲ ਫ੍ਰੀ ਆਫ ਕੋਸਟ ਜਿਹੜੀ ਆ ਸਾਰੀ ਸਟੱਡੀ ਕਰਵਾਈ ਜਾਏਗੀ। ਐਂਡ ਅਗਰ ਕੋਈ ਹੋਰ ਵੀ ਸਟੂਡੈਂਟ ਅੱਗੇ ਜਾ ਕੇ ਕਿਸੇ ਵੀ ਖੇਤਰ ਦੇ ਵਿੱਚ ਅਗਰ ਉਪਲਬਧੀ ਲੈ ਕੇ ਆਉਂਦਾ ਆ, ਸਾਡੀ ਸੇਮ ਔਫਰ ਉਹਨਾਂ ਸਟੂਡੈਂਟਸ 'ਤੇ ਵੀ ਲਏਗੀ। ਆਪਾਂ ਪੂਰੇ ਗੁਰਦਾਸਪੁਰ ਨੂੰ ਸਪੋਰਟ ਕਰਦੇ ਹਾਂ ਕਿ ਬੱਚੇ ਅੱਗੇ ਵਧਣ ਐਂਡ ਆਪਣੇ ਆਪਣੇ ਜੀਵਨ ਦੇ ਵਿੱਚ ਇੱਕ ਵਧੀਆ ਜਿਹੜਾ ਲਕਸ਼ਿਆ ਉਹ ਪ੍ਰਾਪਤ ਕਰਨ।